من يهده الله فلا مضل له ومن يضلله فلا هادي له ونشهد أن محمدا عبده ورسوله أما بعد فأعوذ بالله من الشيطان الرجيم بسم الله الرحمن الرحيم کچھ مریضاں کی طرفوں یہ فرمائش ہوتی ہے کہ اگلی ابو جی تسا بھی کچھ بیان کرنا ہے کہ لوگ یہ تھوڑے مریض ہیں جو تھوڑے کول آتے ہیں تو تھوڑی سنن واسطے آتے ہیں یہ کوئی ہدایت نہ ملے تے اس گل کا کوئی فائدہ ہے لہذا وہ میں اس گل کے اوپر عمل کرتا ہے نا کیونکہ میں چاہنا ہمیشہ کہ چلو اللہ تعالی نے بہادر والوں یہ مقام عطا فرمایا وہ کھل کے جڑا ہوئے نا وہ اپنی تقریر کرے اور وہ اگے نکلے تو اگر وہ ٹائم میں لے جا تو وہ جواب ہی بچے گا تو حاضرین اکرام جس طرح کے آج تمہارے سامنے وہ جناب غوث پاک محبوب سبحانی قطب ربانی شہباد دامغانی دا واقعہ بیان کرتا رہا ہے پیر دا اور مرید دا واقعہ جڑا وہ بیان کرتا رہا ہے کہ پیر کی ہوتا ہے تو مرید کی ہوتا ہے تو بعض لوگ جڑے نے واضح نے کہ فلانے تو فلانی تھان سے گیا سا ہے اس جا کے بیعت ہوا بیعت ہوا کی لفظ ہے بیعت کی ہوتی ہے تھوڑا جا ذہن نشین رکھنے والی گل ہے کہ سورہ کاف ایک پرانے پڑھا کے کوئی سن سکرت کی کتاب نہیں یا دوسری تریجی نہیں کہ رب کا اعلان فرمانے نے پہ کہ اللہ تعالی فرمانے نے میں یحد اللہ فہو وال مختار فرمایا ہدایت کیوں لگ رہی ہے جنہوں اللہ ہدایت ہے جنہوں اللہ ہدایت تو فرمایا میں جو اللہ فلن تجد له وليا مرشدا فرمایا جنو اللہ تعالی گمراہ کر کے باہر نہ لو کوئی ولی مرشد نہیں لبن لگا قران پاک کے بندہ نہ پا رہا سورہ کاف اپنے اپنے گھر جا کے کھول کے ویکھ لیا گے اور جڑے اعتراض کرتے ہیں انہوں نے پوچھا کہ رب کا اعلان نے کی فرمایا میں فرمایا جنو میں گمراہ ادھر نبی اکرم صلی اللہ علیہ وآلہ وسلم مشکات شریف کی حدیث سے سرکار فرماتے ہیں کہ من مات ولیس فی ملک بیعۃ کوئی مر گیا اور وہ گل میں جڑا نہیں وہ بیعت کا پتا نہیں من مات اگر کوئی مر گیا ولیس فی ملک بیعۃ اور وہ گل بیعت کا پتا نہیں کسی سید کا پتا نہیں کسی فقیر کا پتا نہیں فرمایا کسی اللہ والے کا پتا نہیں سونے محبوب فرمانے نے تو ماں کا میں تھا تم جاہل لیا فرمایا ایسے مر گیا جاہل مر گیا وہ کٹے کی موت چنگی ہے کیونکہ وہ گناہ تو غیر مر گیا تو فرمایا کہ جی کسی نے گھر اپنے گھر کسی کا پتا نہیں پایا لیکن اج پٹے واسطے بھی سانو بڑی چھان بین کرنی پی بڑی چھان بین کرنی پی اس واسطے کہ اج کل ہر پاسے جڑا میں وہ
ਲੱਗੀਆਂ ਨੇ, ਪੀਰਾਂ ਨੇ ਡਿਊਟੀਆਂ ਲਾਈਆਂ ਨੇ ਕਿ ਤੂੰ ਪੁੱਤਰਾ ਇੰਨੇ ਬੰਦੇ ਘੇਰ ਕੇ ਲਿਆਉਣੇ ਨੇ ਤੈਨੂੰ ਇੰਨਾ ਆਰਾਮ ਦਿਆਂਗੇ, ਤੂੰ ਇੰਨੇ ਘੇਰ ਕੇ ਲਿਆਉਣੇ ਨੇ ਤੈਨੂੰ ਇੰਨਾ ਆਰਾਮ ਦਿਆਂਗੇ, ਔਰ ਤੂੰ ਇਹ ਤਰ੍ਹਾਂ ਨਾ ਸੁਣਾਉਣੀਆਂ ਨੇ ਕਿ ਮੇਰਾ ਪੀਰ ਜਿਹੜਾ ਨੇ ਉਹ ਰਾਤ ਨੂੰ ਸੁੱਤੇ ਆ ਸੀ, ਮੈਂ ਗਿਆ ਸਰਦਾਰ ਦੇ ਆਸਥਾਨੇ ਦਾ ਹੋਇਆ, ਵੇਖਿਆ ਕਿ ਮੇਰੇ ਮੁਰਸ਼ਦ ਪਾਕ ਦੀ ਇੱਕ ਲੱਤ ਕਿਧਰੇ ਨੇ, ਇੱਕ ਬਾਂਹ ਕਿਧਰੇ ਨੇ, ਜਿਹੜਾ ਵੇ ਉਹ ਸਿਰ ਕਿਧਰੇ ਨੇ, ਕੰਨ ਕਿਧਰੇ ਨੇ, ਜਿਹੜੇ ਮੈਂ ਸਰਕਾਰ ਵੱਲ ਪਹਿਲੇ ਦਿਨ ਖਰਾਬ ਹੋਇਆ ਤੇ ਹਰ ਸ਼ਹਿਰ ਜੋੜ ਗਈ, ਮੇਰੇ ਪੀਰ ਉੱਠ ਕੇ ਬਹਿ ਕੇ ਕਲਮਾ ਪੜ੍ਹਨ ਲੱਗ ਪਿਆ। ਤੋ ਇਹ ਜਿਹੜੇ ਹਾਲਾਤ ਨੇ ਇਹਨਾਂ ਦੇ ਇਸ ਦੌਰ ਦੇ ਵਿੱਚ ਇਹਨਾਂ ਤੋਂ ਬਚਣ ਵਾਸਤੇ ਮੇਰੀ ਇਹ ਡਿਊਟੀ ਵੀ ਹੈ ਕਿ ਤੁਹਾਨੂੰ ਮੈਂ ਥੋੜ੍ਹਾ ਜਿਹਾ ਨਾ ਸਮਝਾ, ਤੁਹਾਡੀ ਸਮਝ ਆ ਜਾਵੇ, ਮਤਲਬ ਪਰੇਸ਼ਾਨ ਹੋ ਜਾਓ ਕਿਉਂਕਿ ਉਹਨੇ ਸ਼ਾਹ ਵੀ ਸ਼ੁਰੂ ਹੋ ਗਿਆ ਤੇ ਸਾਡਾ ਟਾਈਮ, ਤੁਸੀਂ ਅਗਰ ਸੋਚਦੇ ਤੁਸੀਂ ਆਏ ਹੀ ਇਸੇ ਵਾਸਤੇ, ਨਹੀਂ ਸਮਝ ਆਏ ਇਸ ਵਾਸਤੇ ਜਨਾਬ ਉਸੇ ਪਾਕ ਮਹਿਬੂਬ ਸੁਬਾਨੀ ਕੁਮਰ ਬਾਨੇ ਸ਼ਹਿਰ ਬਾਹਰੇ ਨਾਮ ਕਾਨੀ ਆਪ ਹੁਰੀਆ ਨੂੰ ਤਾਲ ਬੀਨ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ, ਹਵਾ ਦੇ ਵਿੱਚ ਉੱਡਦਾ ਹੋਵੇ, ਮੂੰਹ ਚੋਂ ਅੱਗ ਕੱਢਦਾ ਹੋਵੇ, ਮੇਰੇ ਨਬੀ ਦੀ ਸੁਨਤ ਦਾ ਤਾਰਾ ਕਿਤੇ ਬਲੀ ਨਹੀਂ ਹੋ ਸਕਦਾ। ਯਾਦ ਰੱਖਣਾ ਕਾਇਨਾਤ ਉੱਤੇ ਵਾਕਿਆਤ ਰੱਬ ਦਾ ਕੁਰਾਨ ਵਾਕਿਆਤ ਨਾਲ ਭਰਿਆ, ਅਗਰ ਕਲੀਮ ਹੁੰਦਾ ਜਿਨ੍ਹਾਂ ਦੇ ਬਾਰੇ ਅੱਲਾਹ ਤਾਲਾ ਫਰਮਾਉਂਦਾ ਹੈ ਅੱਲਾਹ ਬੰਦਾ ਹੋ ਮੂਸਾ ਤਾਂ ਕਲੀਮ ਆ ਕੇ ਮੇਰੀਆਂ ਇੰਨੀਆਂ ਸ਼ਾਨਾਂ ਵਾਲਾ ਮੇਰਾ ਕਲੀਮ ਸੀਗੀ ਉਹ ਤੇ ਮੇਰੇ ਨਾਲ ਗੱਲਾਂ ਕਰਦਾ, ਮੁਕਾਬਲੇ ਤੇ ਕੌਣ ਆਇਆ? ਜਾਦੂ ਦਾ ਕਾਫਰ ਫਰਾਉਨ ਦੇ ਦਰਬਾਰੀ ਔਰ ਉਹ ਰੱਸੀਆਂ ਕਰ ਸਕਦੇ ਨੇ, ਉਹ ਸੋਟੀਆਂ ਕਰ ਸਕਦੇ ਨੇ, ਉਹਨਾਂ ਦੇ ਸਾਫੇ ਬਣਦੇ ਨੇ, ਸਾਬਤ ਹੋਇਆ ਕਿ ਜਾਦੂ ਦੇ ਵਿੱਚ ਵੀ ਇੰਨੀ ਕੁ ਤਾਕਤ ਦੇ ਕਿ ਜਾਦੂ ਦੇ ਵਿੱਚ ਵੀ ਇੰਨੀ ਕੁ ਤਾਕਤ ਦੇ ਕਿ ਉਹਦੇ ਜ਼ੋਰ ਦੇ ਨਾਲ ਜਿਹੜਾ ਨੇ ਉਹ ਅਗਰ ਦਾਦਾ ਸਾਹਿਬ ਦੇ ਮੁਕਾਬਲੇ ਦਿੰਦੇ ਉਹ ਰਾਜੂ ਆ ਜੇ ਤੇ ਉਹ ਲੋਕਾਂ ਦੀਆਂ ਬੱਚਿਆਂ ਦੇ ਥਣਾਂ ਵਿੱਚੋਂ ਖੂਨ ਕੱਢ ਛੱਡ, ਚਾਹੇ ਬਾਹਰ ਇਹਦੇ ਘੋਲ ਦਾ ਨਹੀਂ ਆਉਂਦਾ। ਅਸੀਂ ਤੇ ਇਹ ਭੁੱਲ ਜਾਂਦੇ ਹਾਂ ਕਿ ਜਨਾਬ ਗੌਸੇ ਪਾਕ ਨੇ ਜਿਹੜਾ ਸਬਕ ਦਿੱਤਾ ਖਾਸ ਕਰਕੇ ਔਰਤਾਂ ਨੂੰ ਸਮਝਾਉਣ ਦੀ ਜ਼ਰੂਰਤ ਹੈ, ਆਪਣੀਆਂ ਬੀਵੀਆਂ ਨੂੰ ਰੋਕੋ, ਉਹ ਨਿਧਾਨ ਹੁੰਦੀਆਂ ਨੇ, ਉਹਨਾਂ ਨੇ ਧੋਖਾ ਛੇਤੀ ਅਸਰ ਕਰਦਾ ਕਿ ਅਗਰ ਕਿਸੇ ਨੂੰ ਪਰਖਣਾ ਤੇ ਪਹਿਲੀ ਗੱਲ ਇਹ ਹੈ ਕਿ ਮੇਰਾ ਹੀ ਮਾਣ ਹੈ ਕਿ ਤੁਹਾਨੂੰ ਸਹੀਦਾਂ ਦੇ ਚਿਹਰੇ ਵੱਖਰੇ ਹੀ ਨਜ਼ਰ ਆਉਣਗੇ। ਔਰ ਦੂਸਰੇ ਨੰਬਰ ਲੈਂਦੇ ਅਗਰ ਉਹ ਫੇਰ ਮਾਰਦੇ ਤੇ ਉਹ ਬਲੀ ਨਹੀਂ ਹੋ ਸਕਦਾ, ਅਗਰ ਫੇਰ ਹੋਵੇ ਤੇ ਉਹ ਬਲੀ ਨਹੀਂ ਹੋ ਸਕਦਾ। ਜਨਾਬ ਗੌਸ ਪਾਕ ਦੇ ਜਨਾਬ ਨੇ ਵੰਡ ਕਰ ਦਿੱਤੀ, ਫਰਮਾਇਆ ਹਵਾ ਦੇ ਵਿੱਚ ਉੱਡਦਾ ਹੋਵੇ, ਮੂੰਹ ਚੋਂ ਅੱਗ ਵੀ ਕੱਢਦਾ ਹੋਵੇ, ਮੇਰੇ ਨਬੀ ਦੀ ਸੁਨਤ ਦਾ ਤਾਰਕ ਹੋਵੇ ਤੇ ਬਲੀ ਨਹੀਂ ਹੋ ਸਕਦਾ। ਇਸ ਵਾਸਤੇ ਜਿੱਥੇ ਕਿਤੇ ਵੀ ਕੋਈ ਮੈਂ ਵੇਖਿਆ ਸਾਡੀਆਂ ਔਰਤਾਂ ਹੁੰਦੀਆਂ ਨੇ, ਧੀਆਂ ਭੈਣਾਂ ਹੁੰਦੀਆਂ ਨੇ, ਮੁਹੱਬਤ ਮੈਂ ਦੇਖਿਆ ਕਿ ਉਹ ਬੱਚੀਆਂ ਨੇ ਕਿ ਤਰਜਮੇ ਨਾਲ ਪੁਰਾਣੇ ਪਾਕ ਮੇਰੇ ਕੋਲ ਪੜ੍ਹਦੀਆਂ ਨੇ, ਉਹ ਵੀ ਟੁੱਟ ਜਾਂਦੀਆਂ ਨੇ, ਉੱਥੇ ਪਤਾ ਲੱਗਦਾ ਅੱਜ ਫਲਾਣੀ ਗਈ ਸੀ ਅੱਜ ਫਲਾਣੀ ਗਈ, ਸਿਫਤ ਕੀ ਬਿਆਨ ਕਰਦੇ ਨੇ ਉਹ ਆ ਕੇ ਹੁੰਦੀਆਂ ਨੇ ਜੀ। ਜਿਹੜੇ ਬਜ਼ੁਰਗ ਸਨ, ਪੀਰ ਸਨ ਜਾਂ ਜੋ ਵੀ ਨਾਂ ਦਿੱਤੇ, ਨਾਂ ਵੀ ਅੱਜ ਕੱਲ੍ਹ ਬਣੇ, ਸਾਈਂ ਛੱਪੜੀ, ਸਾਈਂ ਕਿੱਕਰ, ਸਾਈਂ ਟੁੱਕਰ, ਸਾਈਂ ਕਿਧਰੇ ਮੇਰਾ ਉਹ ਗੋਲ ਸ਼ਾਹ, ਕਿੱਕਰ ਸ਼ਾਹ, ਨਾਂ ਵੀ ਟਾਹੀ ਸ਼ਾਹ, ਖੁਦਾ ਹੀ ਤੁਹਾਨੂੰ ਪੁੱਛੇ ਤੇ ਖੁਦਾ ਹੀ ਤੁਹਾਨੂੰ ਦੇ ਕਿ ਤੁਸੀਂ ਕੌਮ ਨੂੰ ਗੁਮਰਾਹ ਕੇ ਜਾ ਕੀਤੇ। ਔਰ ਫਿਰ ਮੁਲਾਬੋ ਗੱਡਾ ਕੀਤਾ ਜਾਂਦਾ ਉਹ ਕੀ ਪਿਆ, ਉਹਨਾਂ ਦੀ ਸਿਫਤ ਕੀ ਵੀ ਬਿਆਨ ਹੁੰਦੀ ਹੈ ਕਿ ਉਹ ਬੱਚੀਆਂ ਵੀ ਹੈ ਜੀ, ਸਰਕਾਰ ਤੁਹਾਨੂੰ ਨਹੀਂ ਪਤਾ ਜੀ ਕਿਉਂ ਇਹ ਸਰਕਾਰ ਜਿਹੜੇ ਨੇ 6 ਮਹੀਨੇ ਹੋਏ ਨੇ ਕਦੀ ਨਾਤੇ ਗਏ, ਜ਼ਰਾ ਗੌਰ ਕਰਨਾ ਤੇ ਵੰਡ ਸੁਣਨਾ। ਮੇਰਾ ਰੱਬ ਕੁਰਾਨੇ ਪਾਕ ਵਿੱਚ ਫਰਮਾਉਂਦਾ ਵੇ ਇਨਨਾ ਅੱਲਾਹ ਯੁਹਿੱਬੁਲ ਮੁਤਤਾਹਿਰੀਨ, ਤੁਹਾਡਾ ਰੱਬ ਤੇ ਪਸੰਦ ਕਰਦਾ ਸਾਫ ਸੁਥਰੇ ਲੋਕਾਂ ਨੂੰ। ਮੇਰੇ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਆਪਣਾ ਇਹ ਦੋ ਜਹਾਨ ਦਾ ਫਰਮਾਉਂਦੇ ਨੇ ਕਿ ਜਿਹੜਾ ਉਹ ਅਤਹੂਰ ਸ਼ਰਤ ਦੇ ਮਾਨ, ਫਰਮਾਇਆ ਕਿ ਫਕੀਰਗੀ ਦੇ ਮਾਨ ਦੀ ਸ਼ਰਤ ਨੇ, ਉਹ ਸਾਲਮ ਜਿਹੜਾ ਨਹਾਉਂਦਾ ਨੀ ਜਵਾਨ ਹੈ, ਕਿਆ ਉਹਨੂੰ ਹਾਜਤ ਨਹੀਂ ਕਿ ਮੁਸਲ ਕਰਦੇ ਜੀ, ਇਹ ਜੀ ਸਿਫਤ ਸਾਡੇ ਜੀ ਉਹ ਫਲਾਣੇ ਬੋਲਦੇ ਨੇ ਕਿਉਂ ਜੀ ਉਹਨਾਂ ਨੂੰ ਸਫਲ ਨਹੀਂ ਆ ਫਿਰ
ਮਾਹਿਰ ਜਿਹੜੇ ਨੇ ਜੀ ਉਹ ਮੇਰਾ ਮਤਲਬ ਹੈ ਜਿਹੜਾ ਉਹ ਇੰਝ ਵੇਖਣ ਤੇ ਇੱਕ ਵਾਰੀ ਤੇ ਬੰਦਾ ਜਿਹੜਾ ਮੇਰਾ ਜੀ ਉਹ ਨੂੰ ਕੁਝ ਹੋ ਜਾਂਦਾ ਉਹ ਤੁਹਾਨੂੰ ਘਰ ਵੀ ਕੁਝ ਹੋਇਆ ਹੁੰਦਾ ਵੀ ਉੱਥੇ ਜਾ ਕੇ ਤੁਹਾਨੂੰ ਜੀ ਹੋ ਜਾਣਾ ਆਪਣਾ ਆਪ ਨੂੰ ਤੁਹਾਡਾ ਜਿਹੜਾ ਵੀ ਇਸ ਵੱਲ ਤੇ ਯਾਦ ਰੱਖਣਾ ਕੋਈ ਇਹਦੀ ਸਿੱਖਾ ਪਿਆਰ ਹੋ ਰਹੀ ਹੈ ਇਹ ਕਹਾਣੀ ਬੜੀ ਲੰਬੀ ਹੈ ਅਗਰ ਮੈਂ ਸ਼ੁਰੂ ਕਰਦਾ ਮੇਰਾ ਉਹ ਲੱਗਾ ਹੀ ਰਹਾਂ ਤੇ ਤੁਸਾਂ ਵੀ ਜਾਣਾ ਤੇ ਖਤਮ ਵੀ ਗਵਾਉਣਾ ਤੇ ਜਿਹੜਾ ਮੇਰਾ ਕਿਨੂੰ ਆਉਂਦੇ ਮੁਰਸ਼ਦ ਮੁਰਸ਼ਦ ਦਾ ਮਤਲਬ ਹੁੰਦਾ ਹੁਸ਼ਤਾਨੇ ਹਦਾਇਤ ਨੂੰ ਅਰਬੀ ਦੇ ਵਿੱਚ ਹੁਸ਼ ਅਰਬੀ ਦਾ ਲਫ਼ਜ਼ ਹੈ ਮੁਰਸ਼ਦ ਦਾ ਮੇਰਾ ਹਦਾਇਤ ਦੇਣ ਵਾਲਾ ਮੁਰੀ ਅਗਰ ਮੀਰ ਦੇ ਉੱਤੇ ਪੇਸ਼ ਹੋਵੇ ਤਾਂ ਪਿੱਛੇ ਟੁਰਦੇ ਹਾਂ ਅਗਰ ਜ਼ਬਰ ਹੋਵੇ ਤਾਂ ਯਾਦ ਰੱਖਿਆ ਜੇ ਕਿ ਮੁਰਸ਼ਦ ਬੜੇ ਚਾਅ ਨਾਲ ਫਲ ਲਈਦਾ ਤੇ ਫਿਰ ਸ਼ੈਤਾਨ ਵੀ ਸਾਹਮਣੇ ਸ਼ਾਮਲ ਹੋ ਜਾਂਦੇ ਅਗਰ ਮੀਰ ਜ਼ਬਰ ਵਾਲਾ ਮਰੀਦ ਬਣੇ ਹੁੰਦੇ ਕਿਉਂਕਿ ਮੇਰਾ ਰੱਬ ਪੁਰਾਣੇ ਪਾਪ ਕਿਆ ਫਰਮਾਉਂਦਾ ਵੇ ਕਿ ਇਨ ਸ਼ੈਤਾਨ ਕਾਨਾ ਮਰੀਦਾ ਉਹਦੇ ਉੱਤੇ ਜ਼ਬਰ ਹੈ ਫਰਮਾਇਆ ਕਿ ਬੇਸ਼ੱਕ ਸ਼ੈਤਾਨ ਜਿਹੜਾ ਸੀ ਉਹ ਮਰੀਦ ਸੀ ਉਹ ਮਰਦੂਦ ਸੀ ਅਗਰ ਜ਼ਬਰ ਰੱਖੋਗੇ ਤੇ ਉਹਦਾ ਮਹਿਣਾ ਕੀ ਹੋ ਜਾਏਗਾ ਉਹ ਮਰਦੂਦ ਸੀ ਅਗਰ ਪੇਸ਼ ਤੇ ਪੇਸ਼ ਜਦੋਂ ਤੁਸੀਂ ਉਸਨੇ ਪਾ ਲੈਣੀ ਹੈ ਬਈ ਮੁਰਸ਼ਦ ਦੀ ਗੱਲ ਅਸਾਂ ਮੰਨਣੀ ਹੈ ਤੇ ਕਿੱਡਾ ਬੰਦਾ ਫਿਰ ਉਹ ਜ਼ਾਲਮ ਹੈ ਕਿ ਜਿਹੜਾ ਵਾਅਦਾ ਕਰਕੇ ਕਲਮਾ ਪੜ੍ਹ ਕੇ ਇਕਰਾਰ ਕਰਕੇ ਤੇ ਨਮਾਜ਼ ਆ ਕੇ ਪੇਸ਼ ਤੇ ਨਮਾਜ਼ ਨਹੀਂ ਪੜ੍ਹੀ ਇਹ ਗੱਦੀ ਦਾ ਅਸੂਲ ਹੈ ਜਿਹਨੂੰ ਮਰੀਦ ਕੀਤਾ ਜਾਂਦਾ ਮੈਂ ਲੋਕਾਂ ਤਕਰੀਬਨ ਯਾਦ ਹੋਵੇਗਾ ਲੋਕਾਂ ਨੂੰ ਕਿ ਮੈਂ ਲੋਕਾਂ ਵਾਅਦਾ ਦੇਣਾ ਕੀ ਕਿ ਪਹਿਲੇ ਨੰਬਰ ਦੇ ਉੱਤੇ ਤੇ ਕਿਸੇ ਢੇਰੀ ਤੇ ਕਿਸੇ ਦਰਬਾਰ ਤੇ ਕਿਸੇ ਮੇਰਾ ਮਤਲਬ ਹੈ ਕਿ ਮੈਂ ਪੀਰ ਨੂੰ ਕਿਸੇ ਨੂੰ ਸਜਦਾ ਨਹੀਂ ਕਰਦਾ ਕਿਉਂ ਅੱਲਾਹ ਤਾਲਾ ਫਰਮਾਉਂਦੇ ਨੇ ਕਿ ਇਨ ਅੱਲਾਹ ਲਾ ਯਗਫਿਰ ਅਨ ਯੁਸ਼ਰਕ ਬਿਹੀ ਵਯਗਫਿਰ ਮਾ ਦੂਨਾ ਜ਼ਾਲਿਕਾ ਲਿਮਨ ਯਸ਼ਾ ਫਰਮਾਇਆ ਕਿ ਅੱਲਾਹ ਮੁਸ਼ਰਕ ਦੀ ਬਖਸ਼ਿਸ਼ ਕਦੀ ਨਹੀਂ ਜੇ ਕਰਦੀ ਉਹਦਾ ਹਿਸਾਬ ਵੀ ਨਹੀਂ ਹੋਣਾ ਉਹਦੇ ਤੋਂ ਇਲਾਵਾ ਜਿੰਨੇ ਵੀ ਘੋਖਲਾ ਕਰਕੇ ਫਰਮਾਇਆ ਮੇਰੀ ਬਾਰਗਾਹ ਜਾ ਰਹੇ ਉਹ ਮੇਰੀ ਮਰਜ਼ੀ ਹੈ ਮੈਂ ਸ਼ਹਿਨ ਸ਼ਾਹ ਇਸ ਵਾਲੇ ਫਰਮਾਇਆ ਕਿ ਲੈ ਮੈਂ ਹੀ ਅਸ਼ਾ ਹੋ ਜਦ ਫਿਰ ਲੈ ਮੈਂ ਹੀ ਅਸ਼ਾ ਹੋ ਬਾਈ ਉਹ ਅੰਦਰੇ ਹੋ ਮੈਂ ਹੀ ਅਸ਼ਾ ਅਗਰ ਇਸ ਮੌਜੂ ਨੂੰ ਤੋੜੀ ਜਾਈਏ ਤੋੜੀ ਜਾਈਏ ਤੇ ਬੜਾ ਲੰਬਾ ਮੌਜੂ ਹੈ ਬੜਾ ਕੁਝ ਗੱਲਾਂ ਇਸ ਵਾਸਤੇ ਪਹਿਲਾ ਨੰਬਰ ਦੂਜਾ ਨੰਬਰ ਸਾਡੇ ਕਿ ਨਮਾਜ਼ ਨਹੀਂ ਸਾਰੀ ਇਹ ਬਾਤ ਲੈ ਲਿਆ ਕਿ ਅੱਲਾਹ ਤਾਲਾ ਫਰਮਾਉਂਦੇ ਨੇ ਕਿ ਕਦਾ ਰੱਬੋ ਕਾਹੁ ਲਾ ਤਕੁ ਦੂ ਇਲਾ ਯਾਹੂ ਅਬਿਨ ਵਾਲੇ ਦੇ ਇਹਨੇ ਇਨਸਾਨ ਪੁੱਛਿਆ ਯਾ ਰਸੂਲ ਸੱਲ੍ਹਾ ਸਲਮ ਕਿੰਨਾ ਕੋਈ ਇਨਸਾਨ ਕਰੀਏ ਮੇਰਾ ਰੱਬ ਫੇਰ ਬੋਲਿਆ ਫੇਰ ਫਰਮਾਇਆ ਜਬਰੀਲ ਜਲਦੀ ਨਾਲ ਜਾਓ ਮੇਰੇ ਮਹਿਬੂਬ ਨੂੰ ਦੱਸੋ ਇਹ ਸਵਾਲ ਕਰਦੇ ਨੇ ਫਰਮਾਇਆ ਫਲਾ ਤਨ ਹਰ ਹੋਵਾ ਉਹਨਾਂ ਨੂੰ ਕਦੀ ਨਾ ਝਿੜਕਿਆ ਜੇ ਉਹਨਾਂ ਨੂੰ ਕਦੀ ਝਿੜਕਿਆ ਜੇ ਨਾ ਸਮਝ ਆ ਜੀ ਇਸ ਵਾਸਤੇ ਫਰਮਾਇਆ ਕਿ ਫਲਾ ਤਨ ਅੱਲਾ ਹੋਵਾ ਉਫੇ ਉਸ ਦੁਨੀਆ ਵਾਲਿਓ ਖੁਦਾ ਤਾਲਾ ਤੁਹਾਨੂੰ ਹਦਾਇਤਾਂ ਦੇ ਮਾਂ ਬਾਪ ਦੀ ਗੁਸਤਾਹੀ ਕਰਨੇ ਵਾਲਿਓ ਮੇਰਾ ਰੱਬ ਦਾ ਮਾਂ ਬਾਪ ਦੇ ਅੱਗੇ ਉੱਠ ਵੀ ਨਹੀਂ ਕਰਦੇ ਮਾਂ ਬਾਪ ਦੇ ਅੱਗੇ ਉੱਠ ਵੀ ਨਹੀਂ ਕਰਦੇ ਔਰ ਉਹਦੇ ਤੋਂ ਬਾਅਦ ਇਹ ਗੱਲ ਯਾਦ ਰੱਖਣੀ ਹੈ ਕਿ ਪੀਰ ਕਾਹਦੇ ਵਾਸਤੇ ਬਣਾਇਆ ਜਾਂਦਾ ਉਹ ਤੋਂ ਖਾਸ ਤੇ ਬੁਨਿਆਦ ਮੇਰਾ ਰੱਬ ਦਾ ਕੁਰਾਨ ਵੀ ਆਉਂਦਾ ਪੀਰ ਫੜੋ ਮੇਰੇ ਨਬੀ ਅਕਰਮ ਸੱਲਾ ਸੱਲਮ ਵੀ ਆਉਂਦੇ ਨੇ ਔਰ ਫਿਰ ਪੀਰ ਵੀ ਕੋਈ ਇੰਜ ਦਾ ਬਣਨਾ ਚਾਹੀਦਾ ਵੇ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦਾ ਬਹੁਤ ਸਖਤ ਬਿਮਾਰ ਹੋ ਗਿਆ ਔਰ ਇੱਥੋਂ ਤੱਕ ਮੈਂ ਬਿਮਾਰ ਹੋ ਗਿਆ ਕਿ ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਫਾਰਜ ਹੋ ਗਿਆ ਫਾਰਜ ਹੋ ਗਿਆ ਔਰ ਨਾ ਨਾ ਬੋਲ ਸਕਦਾ ਦਿਮਾਗ ਤੇ ਬੇਹੋਸ਼ੀ ਤਾਂ ਰਹੀ ਹੈ ਬੁਖਾਰ ਨਹੀਂ ਤਾਂ ਰਹੀ ਖਾਣ ਕੁਝ ਨਹੀਂ ਹੁੰਦਾ ਜਿਹੜਾ ਵੇ ਜ਼ਬਾਨ ਸਿਖਾਉਂਦੀ ਹੈ ਔਰ ਜਿਹੜਾ ਉਹਦੇ ਨਾਲ ਨਾਲ ਜਿਹੜਾ ਵੇ ਉਹ ਲੱਤਾਂ ਬਾਹਾਂ ਵੀ ਕੰਮ ਛੱਡ ਗਈਆਂ